88 ਦਾ ਪਾਣੀ ਇੱਕ ਬੰਬ ਦੇ ਤੌਰ ਤੇ ਵਰਤਿਆ ਗਿਆ ਸੀ ਪੰਜਾਬ ਨੂੰ। ਉਹਦਾ ਕਾਰਨ ਪਤਾ ਕੀ ਸੀ? ਕਿਉਂਕਿ ਸਾਡੇ ਖਾੜਕੂ ਸਿੰਘਾਂ ਦੀਆਂ ਜਿੰਨੀਆਂ 18 ਸੀ ਉਹ ਮੰਡ ਦੇ ਵਿੱਚ ਹੋਇਆ ਕਰਦੀਆਂ ਸੀ। ਪਾਣੀ ਛੱਡਿਆ ਵੀ ਇਹਨਾਂ ਦਾ ਅਸਲਾ ਰੁੜਦੇ, ਇਹਨਾਂ ਦਾ ਸਾਰਾ ਕੁਝ ਰੁੜਦੇ। ਹੁਣ ਇਹ ਜਿਹੜਾ ਆ ਰਿਹਾ ਇਹਦਾ ਮੇਨ ਮੁੱਖ ਕਾਰਨ ਪਤਾ ਕੀ ਹੈ? ਵੀ ਇਹਨਾਂ ਲੋਕਾਂ ਨੂੰ ਇੰਨੇ ਕਲਪਾ ਦਿਓ, ਇੰਨੇ ਕੁ ਕਰਜ਼ੇ ਦੀ ਮਾਰ ਖੇਠਾਂ ਆ ਜਾਣ ਵੀ ਆਪ ਕਹਿਣਗੇ ਵੀ ਆਹ ਜੁੜੇ ਹੱਥ ਜਿਸ ਭਾਅ ਸਾਡੀਆਂ ਜ਼ਮੀਨਾਂ ਲੈਣੀਆਂ ਜੇ ਸਾਡੀਆਂ ਜ਼ਮੀਨਾਂ ਲੈ ਲਓ, ਸਿਆਪਾ ਨਿਬੇੜੋ। ਇਹ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਕੋਲ ਆ ਗਈਆਂ, ਇੱਥੇ ਹੜ ਨਹੀਂ ਪੰਜਾਬ ਦੇ ਵਿੱਚ ਆਊਗਾ। ਮੈਂ ਦਾਅਵਾ ਇਸ ਗੱਲ ਦਾ ਕਰਦਾ ਵਾਂ। ਕਿਉਂ? ਕਿਉਂਕਿ ਅਗਲੇ ਪਾਸੇ ਕਾਰਪੋਰੇਟ ਬੈਠਾ ਹੋਵੇਗਾ ਤੇ ਫਿਰ BBMB ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪਾਣੀ ਨੂੰ ਇਸ ਤਰੀਕੇ ਨਾਲ ਮੈਨੇਜ ਕਰੇਗੀ ਵੀ ਪਾਣੀ ਦਰਿਆ ਦੇ ਕਿਨਾਰਿਆਂ ਦੀ ਮਰਿਆਦਾ ਵਿੱਚ ਤੇ ਲੰਘੇਗਾ ਪਰ ਕਿਨਾਰਿਆਂ ਦੀ ਮਰਿਆਦਾ ਨਹੀਂ ਟੱਪੇਗਾ।